ਸਿੱਖ ਰੋਜ਼ ਅਰਦਾਸ ਤੋਂ ਬਾਅਦ ਇੱਕ ਅਰਦਾਸ ਕਰਦਾ, ਇੱਕ ਬੇਨਤੀ ਕਰਦਾ, ਪਾਤਸ਼ਾਹ ਉਹ ਅੱਖ ਦੇ ਦਿਓ ਜਿਸ ਨਾਲ ਤੈਨੂੰ ਤੇ ਤੇਰੇ ਪਿਆਰਿਆਂ ਨੂੰ ਪਛਾਣ ਸਕਾਂ। ਇੱਕ ਵਾਰੀ ਕਹਿ ਦਿਓ ਸਤਨਾਮ ਵਾਹਿਗੁਰੂ, ਤੁਸੀਂ ਵੀ ਮੰਗਿਆ ਕਰੋ। ਫਿਰ ਸੁਣਨਾ ਤਰਾ, ਦਾਤਾ ਉਹ ਅੱਖ ਦੇ ਦਿਓ ਜਿਸ ਨਾਲ ਤੈਨੂੰ ਤੇ ਤੇਰੇ ਪਿਆਰਿਆਂ ਨੂੰ ਪਛਾਣ ਸਕਾਂ। ਕਿਤੇ ਐਸਾ ਹੀ ਨਾ ਹੋਵੇ ਇਹਦੀ ਮਤ ਮਾਰੀ ਜਾਏ, ਇਹ ਸਾਰਿਆਂ ਨੂੰ ਜੀਵ ਕਤਰੇ ਸਮਝਦਾ ਰਹੇ ਵੀ ਇਹ ਪੈਸੇ ਲੈਣ ਆਏ ਨੇ ਇੱਥੇ। ਆਖੋ ਸਤਨਾਮ ਵਾਹਿਗੁਰੂ। ਨਹੀਂ ਉਹ ਨਹੀਂ ਦੁਨੀਆਂ ਦੇ ਲੋਕੋ, ਮਾਇਆ ਤਾਂ ਰੱਬ ਦੇ ਪਿਆਰਿਆਂ ਦੇ ਪੈਰਾਂ ਥੱਲੇ ਰੁਲਦੀ ਫਿਰਦੀ ਆ। ਜਿਸ ਨੂੰ ਸੰਸਾਰ ਤਰਸਦਾ ਫਿਰਦਾ, ਜਿਸ ਕੰਮ ਲਈ ਤੁਸੀਂ ਆਪਣੇ ਪੁੱਤ ਪੋਤਰੇ ਧੀਆਂ ਬਾਹਰ ਭੇਜੇ ਨੇ, ਉਸ ਮਾਇਆ ਲਈ ਸਭ ਕੁਝ ਭੁਲਾ ਦਿੱਤਾ, ਉਹ ਤੇ ਰੱਬ ਦੇ ਪਿਆਰਿਆਂ ਦੇ ਪੈਰਾਂ ਥੱਲੇ ਰੁਲਦੀ ਫਿਰਦੀ ਆ। ਹੰਕਾਰ ਦੇ ਬਚਨ ਨਹੀਂ ਕਰਦੇ ਆਪ ਜੀ ਨਾਲ, ਬੇਨਤੀ ਕਰਦੇ ਆ, ਪਰ ਉਦੋਂ ਤੱਕ ਹੀ ਜਦ ਤੱਕ ਗੁਰਸਿੱਖ ਦਾ ਸੀਸ ਗੁਰਚਰਨਾਂ ਦੇ ਵਿੱਚ ਰਹਿੰਦਾ। ਜਦੋਂ ਇਹਦੀ ਸੁਰਤ ਵੀ ਮਾਇਆ ਵੱਲ ਚਲੀ ਜਾਂਦੀ ਆ, ਇਹਦਾ ਇਹ ਵੀ ਰੁਲ ਜਾਂਦਾ। ਆਖੋ ਸਤਨਾਮ ਵਾਹਿਗੁਰੂ। ਮੈਂ ਬੇਨਤੀ ਕਰ ਰਿਹਾ ਆਪ ਜੀ ਨੂੰ,